ਤੇ ਇਹਦੇ ਵਿੱਚ ਆਵਾਜ਼ ਆਉਂਦੀ ਵੀ ਇੰਜਣ 'ਚ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਸਟਾਰਟ ਕਰਕੇ। ਚੱਲ ਬਈ ਸਟਾਰਟ ਕਰੀਏ ਇੱਕ ਮਿੰਟ। ਆ ਤੁਸੀਂ ਵੇਖੋ ਹੁਣ ਗੱਡੀ ਸਟਾਰਟ ਕਰਨ ਲੱਗੇ ਆਪਾਂ। ਆ ਤੁਸੀਂ ਸੁਣ ਸਕਦੇ ਹੋ ਆਵਾਜ਼ ਕਿੱਦਾਂ ਦੀ ਹੈਗੀ ਆ। ਤੇ ਆਪਾਂ ਹੁਣ ਇਹਨੂੰ ਚੈੱਕ ਕਰਦੇ ਹਾਂ ਕਾਹਦੀ ਆਵਾਜ਼ ਹੈਗੀ ਆ। ਮੈਨੂੰ ਤਾਂ ਟਾਈਮਿੰਗ ਆਊਟ ਲੱਗਦਾ ਇਹਦਾ। ਤੇ ਬਾਈ ਜੀ ਆਪਾਂ ਚੈੱਕ ਕਰਕੇ ਤੁਹਾਨੂੰ ਦੱਸਦੇ ਹਾਂ। ਜੇ ਟਾਈਮਿੰਗ ਆਊਟ ਹੋਈ ਤਾਂ ਫਿਰ ਵੀ ਤੁਹਾਨੂੰ ਵਿਖਾਵਾਂਗੇ, ਜੇ ਕੁਝ ਹੋਰ ਹੈ ਤਾਂ ਉਹ ਵੀ ਤੁਹਾਨੂੰ ਵਿਖਾਵਾਂਗੇ, ਠੀਕ ਹੈ।